ਇਹਨਾਂ ਤੇ ਉਹੀ ਕੱਪੜਿਆਂ ਦੇ ਵਿੱਚ ਬੈਠਾ ਹੋਇਆ ਮੈਂ ਦੁਬਾਰੇ ਹਾਜ਼ਰ ਹੁੰਨਾ ਕਿਉਂਕਿ ਵੀਕਐਂਡ ਦੀ ਵੀਡੀਓ ਬਣਦੀਆਂ ਹੁਣ। ਤੇ ਮੈਨੂੰ ਅੱਜ ਕੱਲ੍ਹ ਜਿਹੜੀ ਮੇਰੀ ਵੀਡੀਓ ਬਣ ਰਹੀਆਂ ਨੇ ਮੇਰੇ ਆਪਦੇ ਐਕਸਪੀਰੀਅੰਸ ਤੇ ਨੇ, ਜੋ ਮੈਂ ਕੀਤਾ ਨਾ। ਅੱਜ ਵੀਡੀਓ ਬਣਾ ਰਿਹਾ ਜੀ, ਟਰੈਕਿੰਗ ਦੇ 6 ਮਹੀਨੇ ਕਿੱਦਾਂ ਦੇ ਰਹੇ ਸੀ। ਰੋ ਵੀ ਪਿਆ ਸੀ ਇੱਕ ਵਾਰੀ। ਨਵੇਂ ਬੱਚਿਆਂ ਨਹੀਂ, ਨਵੇਂ ਬੰਦਿਆਂ ਲਈ ਬਹੁਤ ਹੈਲਪਫੁਲ ਵੀਡੀਓ ਹੋਊ ਜਿਹੜੇ ਲਾਇਸੈਂਸ ਲੈ ਕੇ ਬਹਿੰਦੇ ਹਨ। ਕਈਆਂ ਨੂੰ ਕੰਮ ਨਹੀਂ ਮਿਲਦਾ, ਕਈ ਬਾਈ ਮੇਰੇ ਤੇ ਵੀ ਗੁੱਸਾ ਝਾੜ ਕੇ ਜਾਂਦੇ ਹਨ ਵੀ ਸਾਨੂੰ ਤੂੰ ਕਿਉਂ ਗੱਲ ਕਰਦਾ ਜੇ ਤੂੰ ਕੰਮ ਨਹੀਂ ਦਿਵਾ ਸਕਦਾ। ਜੇ ਤੁਹਾਡੇ ਪਿੰਡੂ ਕੈਨੇਡੀਅਨ ਦੀ ਪ੍ਰੋਮਿਸ ਕਰਦਾ, ਜੇ ਆਪਦੀ ਟਰਾਂਸਪੋਰਟ ਹੋ ਗਈ ਤੁਹਾਨੂੰ ਸਾਰਿਆਂ ਨੂੰ ਨਾ, ਮੇਰਾ ਇਹੀ ਪਲਾਨ ਹੋਊਗਾ ਵੀ ਇੱਕ ਐਕਸਪੀਰੀਅੰਸ ਬੰਦਾ ਹੋਊਗਾ, ਇੱਕ ਨਵਾਂ ਬੰਦਾ ਹੋਊਗਾ। ਨਵੇਂ ਬੰਦੇ ਨੂੰ ਐਕਸਪੀਰੀਅੰਸ ਬੰਦਾ ਚੜ੍ਹਾ ਕੇ ਉਹ ਸਿੱਖ ਜੂਗਾ। ਮੈਂ ਵੀ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜੇ ਨਵੇਂ ਬੰਦੇ ਨੇ ਉਹ ਐਕਸਪੀਰੀਅੰਸ ਕਿਵੇਂ ਗੇਨ ਕਰਨ। ਮੂਰਲੇ ਕਹਿੰਦੇ ਨੇ ਕੰਮ ਤੈਨੂੰ ਐਕਸਪੀਰੀਅੰਸ ਵੀ ਓਬਵੀਅਸਲੀ ਚਲਾ ਕੇ ਐਕਸਪੀਰੀਅੰਸ ਮਿਲੂਗਾ। ਇਹ ਵੱਡੀਆਂ ਕੰਪਨੀਆਂ ਨੂੰ ਸਮਝ ਨਹੀਂ ਆਉਂਦੀ ਨਾ। ਚਲੋ ਜੀ, ਮੈਂ ਲਾਇਸੈਂਸ ਲਿਆ ਸੀ, ਮੈਂ ਕੰਮ ਲੱਭਿਆ, ਮੈਨੂੰ ਵੀ ਕੋਈ 23 ਸੈਂਟ ਤੇ ਕੋਈ 20 ਸੈਂਟ ਤੇ ਦਿੰਦਾ ਸੀ ਨਾ। ਫਿਰ ਮੈਂ ਇੱਕ ਲੱਭੀ ਵੀ ਮੈਂ ਇੱਕ ਨਵੀਂ ਕੰਪਨੀ ਲੱਭਾਂ, ਨਵੀਂ ਕੰਪਨੀ ਜਿਹਦੇ ਕੋਈ 5-4 ਟਰੱਕ ਨਾ, ਘੱਟ ਪੈਸੇ ਦੇ ਕੰਮ ਕਰ ਲਾਂਗੇ, ਫ੍ਰੀ ਕੰਮ ਕਰ ਲਾਂਗੇ ਵੀ ਅਗਰ ਕੰਮ ਦੇ ਦੇਣਾ ਆਪਾਂ ਨੂੰ ਹੈ ਨਾ। ਚਲੋ ਜੀ, ਮੈਂ ਲਾਇਸੈਂਸ ਲਿਆ ਅਤੇ ਮੈਂ ਇਹਨਾਂ ਨੇ ਮੈਨੂੰ ਕੰਮ ਦਿੱਤਾ ਜਿਹਨਾਂ 'ਤੇ ਮੈਂ ਹੁਣ ਕੰਮ ਕਰਦਾ। ਧੰਨਵਾਦ ਬਾਈ ਦਾ ਵੀ। ਅਤੇ ਮੈਂ ਆਫਿਸ 'ਚ ਗਿਆ, ਉਹ ਕਹਿੰਦਾ ਵੀ ਸਾਨੂੰ ਭਾਈ ਪਹਿਲਾਂ ਕੰਮ ਤੈਨੂੰ ਸਿਖਾਵਾਂਗੇ, ਤੈਨੂੰ ਵੀ ਮਤਲਬ ਕਿ ਟਰੱਕ ਤਾਂ ਮੈਨੂੰ ਆਉਂਦਾ ਸੀ। ਉਹ ਕਹਿੰਦਾ ਵੀ ਤੈਨੂੰ ਪਹਿਲਾਂ ਵੀ ਟ੍ਰੇਨਿੰਗ ਦੇਣੀ ਪਊ ਮਹੀਨਾ। ਸੋ ਮੈਂ ਇੱਕ ਬੰਦੇ ਨਾਲ ਜੀ ਮੌਂਟਰੀਅਲ ਗਿਆ ਜੀ 3 ਵੀਕ। ਉਹਨਾਂ ਨੇ ਸਿਰਫ ਮੈਨੂੰ ਮਤਲਬ ਕਿ ਹੈਂਡਲ ਆਪਦਾ ਟਰੱਕ ਦਾ ਸਟੀਅਰਿੰਗ ਹੋਲਡ ਕਰਨਾ ਸਿਖਾਇਆ ਵੀ ਕਿੱਦਾਂ ਪਿੱਛੇ ਵਜਨ ਹੁੰਦਾ ਆਪਣੇ। ਸੋ ਉਹ ਤੋਂ ਬਾਅਦ ਉਹ ਕੀਤਾ ਅਤੇ ਉਹ ਤੋਂ ਬਾਅਦ ਫਿਰ ਮੈਂ ਸਿਟੀ 'ਚ ਸਿੱਖਿਆ ਨਾ। ਸਿਟੀ 'ਚ ਕਿਸੇ ਯਾਰ ਦੋਸਤ ਸਿੱਖ ਲਏ ਬੇਸ਼ੱਕ, ਅਤੇ ਮੈਂ ਨਾਲ ਇਹ ਮੈਨੂਅਲ ਟਰੱਕ ਸਿੱਖਿਆ ਸੀ। ਇਹ ਗੱਲ ਇੱਥੇ ਭੁੱਲਿਓ ਨਾ। ਹੁਣ ਤੁਹਾਡੇ 'ਚ ਕਮੀ ਕੀ ਹੁੰਦੀ ਹੈ, ਤੁਹਾਡਾ ਲਾਇਸੈਂਸ ਨਵਾਂ ਹੁੰਦਾ, US ਵੀਜ਼ਾ ਤੁਹਾਡੇ ਕੋਲ ਨਹੀਂ ਹੁੰਦਾ ਜਿਹੜਾ ਕਿ ਮੈਂ ਸਟੂਡੈਂਟ ਵੇਲੇ ਲੈ ਲਿਆ ਸੀ। ਤੁਹਾਡੇ ਕੋਲ ਐਕਸਪੀਰੀਅੰਸ ਚਲੋ ਨਹੀਂ ਹੁੰਦਾ, ਉਹ ਚੱਲ ਚਲਾ ਕੇ ਆਊਗਾ ਨਾ। ਨੰਬਰ 3 'ਤੇ ਤੁਸੀਂ ਪੈਸਿਆਂ ਦੀ ਮੰਗ ਵੀ ਬਹੁਤ ਕਰਦੇ ਹੋ ਵੀ ਸਾਨੂੰ ਵੀ 55 ਸੈਂਟ ਜਾਂ 50 ਸੈਂਟ ਮਿਲਣ, ਜਿੰਨਾ 'ਤੇ ਮਿਲਦਾ ਲੈ ਲਓ ਯਾਰ। ਮੈਨੂਅਲ ਟਰੱਕ ਨਹੀਂ ਆਉਂਦਾ ਤੁਹਾਨੂੰ। ਯਾਰ ਮਿੱਤਰ ਤੋਂ ਮੈਨੂਅਲ ਸਿੱਖੋ, ਕਿਸੇ ਯਾਰ ਮਿੱਤਰ ਤੁਹਾਨੂੰ ਕਰੇ 1-2 ਗੇੜੇ ਲਵਾ ਦੇ ਯਾਰ, ਫ੍ਰੀ 'ਚ ਵਗ ਜਾਓ। ਵੀਕਐਂਡ 'ਤੇ ਕਿਸੇ ਯਾਰ ਦੋਸਤ ਨਾਲ ਵਾਜਿਆ ਕਰੋ। ਕਈ ਕੰਪਨੀਆਂ ਤੁਹਾਨੂੰ ਟ੍ਰੇਨਿੰਗ ਦੇ ਕੇ ਰੱਖ ਲੈਂਦੀਆਂ ਨੇ। ਸੋ ਇਹੀ ਮੈਂ ਕੀਤਾ ਸੀ। ਸੋ ਹੁਣ ਜੇ ਮੇਰੇ 'ਤੇ ਗੁੱਸਾ ਕੱਢੋਗੇ ਕੋਈ ਫਾਇਦਾ ਨਹੀਂ। US ਵੀਜ਼ਾ ਲੈ ਕੇ ਰੱਖੋ ਹੈ ਨਾ। ਅੱਜ ਕੱਲ੍ਹ ਨਹੀਂ ਮਿਲਦਾ, ਪਰ ਜਿਹੜੇ ਬੰਦੇ ਅੱਜ ਸੋਚ ਰਹੇ ਨੇ ਵੀ ਹਾਂ ਆਪਾਂ ਟਰੱਕ ਦਾ ਲਾਇਸੈਂਸ ਬਣਾਵਾਂਗੇ, ਬਾਈ US ਵੀਜ਼ਾ ਰੱਖੋ। ਤੁਹਾਡਾ ਜੋਬ ਦੀ ਓਪਰਚੁਨਿਟੀ ਤੁਹਾਨੂੰ 50% ਥੋੜ੍ਹੀਆਂ ਵੱਧ ਜਾਂਦੀਆਂ ਨੇ। ਮੈਂ ਕੰਮ ਸਟਾਰਟ ਕੀਤਾ ਜੀ। ਸਭ ਤੋਂ ਪਹਿਲਾਂ ਮੈਂ ਸਿਟੀ ਚਲਾਉਣ ਲੱਗਿਆ ਨਾ। ਜਿਹੜੀਆਂ ਮੁਸ਼ਕਿਲਾਂ ਆਉਂਦੀਆਂ ਨੇ, ਨਵੇਂ ਬੱਚਿਆਂ ਨੂੰ ਦੱਸਦਾ ਨਾ ਮੈਂ ਕੀ ਮੁਸ਼ਕਿਲਾਂ ਆਉਂਦੀਆਂ ਨੇ। ਨਵਾਂ ਆਪਾਂ ਟਰੱਕ ਲਾਉਂਦੇ ਹਾਂ, ਸ਼ੀਸ਼ੇ ਭੰਨਦੇ ਹਾਂ, ਆਪਾਂ ਟ੍ਰੇਲਰ ਦੇ ਡੋਰ ਭੰਨਦੇ ਹਾਂ, ਬੜਾ ਕੁਛ ਹੁੰਦਾ। ਇਟਸ ਓਕੇ, ਕੋਈ ਚੱਕਰ ਨਹੀਂ, ਸਾਰੇ ਭੰਨਦੇ ਹੁੰਦੇ ਨੇ। ਟਰੱਕ ਲੌਕ ਹੋ ਜਾਂਦਾ ਕਈ ਵਾਰੀ। ਸੋ ਕਈ ਵਾਰੀ ਬਹੁਤ ਕਿੱਸੇ ਨੇ ਤੁਹਾਨੂੰ ਸੁਣਾਊਂਗਾ ਕੀ ਕੁਛ ਹੋਇਆ ਮੇਰੇ ਨਾਲ। ਪਹਿਲੇ 6 ਮਹੀਨੇ ਕਿਵੇਂ ਰਹੇ ਸੀ ਮੇਰੇ। ਅਤੇ ਭਾਈ ਪਹਿਲੀ ਵਾਰੀ ਜਿਹੜਾ ਮੇਰੇ ਨਾਲ ਕਿੱਸਾ ਹੋਇਆ ਵੀ ਮੈਂ ਹਜੇ ਮੈਨੂੰ 4 ਦਿਨ ਹੀ ਹੋਏ ਸੀ, ਮੈਂ ਬੈਕ ਲਾਉਣ ਗਿਆ ਟਰੱਕ ਸਕਾਰਬਰੋ ਹੈ ਨਾ। ਸਕਾਰਬਰੋ ਪਹੁੰਚਿਆ, ਬੈਕ ਨਾਲ ਲੱਗੇ, ਬਾਈ ਟਾਈਟ ਬੈਕ ਸੀ, ਬੰਕ ਵਾਲਾ ਟਰੱਕ ਸੀ ਮੇਰੇ ਕੋਲ, ਅਤੇ ਮੈਂ ਮੂਹਰੋਂ ਭੰਨਤਾ ਟਰੱਕ ਕਿਉਂਕਿ ਜਗ੍ਹਾ ਘੱਟ ਸੀ। ਫਿਰ ਓਨਰ ਆਇਆ, ਓਨਰ ਨਾਲੇ ਤਾਂ ਦਿੱਤੀਆਂ 4-5 ਗਾਲਾਂ, ਨਾਲੇ ਓਨਰ ਆਪ ਟਰੱਕ ਲਾ ਕੇ ਗਿਆ ਬੈਕ। ਸੋ ਬੈਕ ਨਹੀਂ ਲੱਗਦੀ ਹੁੰਦੀ ਇੱਥੇ। ਹੁਣ ਕਹਿੰਦੇ ਐਕਸਪੀਰੀਅੰਸ ਦੀ ਕੀ ਲੋੜ ਆ, ਇੱਥੇ ਐਕਸਪੀਰੀਅੰਸ ਦੀ ਲੋੜ ਹੁੰਦੀ ਆ ਆਪਾਂ ਨੂੰ। ਟਰੱਕ ਹੈ ਨਾ ਬੈਕ ਲਾਉਣੀ ਆਉਂਦੀ ਹੋਵੇ। ਸੋ ਕਿਸੇ ਐਕਸਪੀਰੀਅੰਸ ਬੰਦੇ ਨਾਲ ਸਿੱਖ ਲਿਓ, ਕੋਈ ਚੱਕਰ ਨਹੀਂ। ਲਓ ਜੀ, ਉਦੋਂ ਇੰਸ਼ੋਰੈਂਸ ਦਾ ਚੱਕਰ ਨਹੀਂ ਸੀ ਜਿਵੇਂ ਅੱਜ ਕੱਲ੍ਹ ਹੈ ਨਾ। ਇੰਸ਼ੋਰੈਂਸ ਉਦੋਂ ਹੋ ਜਾਂਦੀ ਸੀ। ਬਾਕੀ ਮੇਰੀ ਏਜ ਉਦੋਂ 25+ ਸੀਗੀ। ਅੱਜ ਕੱਲ੍ਹ ਬਾਈਆਂ ਨੇ ਸਾਰਿਆਂ ਨੇ ਜਿੱਦਾਂ 21+ ਲਾਇਸੈਂਸ ਲਏ ਨੇ। ਫਿਰ ਕੰਮ ਮੂਰਲੇ ਵੀ ਅਗਲਾ ਵੀ ਨਖਰੇ ਕਰਦਾ ਨਾ ਵੀ ਕੰਮ ਅਸੀਂ ਨਹੀਂ, ਥੋੜ੍ਹਾ ਜਿਹਾ ਪਲੈਨਿੰਗ ਨਾਲ ਚੱਲੋ ਵੀਰ ਬਣ ਕੇ। ਚਲੋ ਜੀ, ਉੱਥੇ ਮੇਰੀ ਬੈਕ ਲਵਾਈ, ਉੱਥੇ ਮੈਂ ਬੜਾ ਮਤਲਬ ਟੈਨਸ਼ਨ ਜੀ ਹੋ ਗਈ ਸੀ ਮੈਨੂੰ। ਫਿਰ ਉਹ ਤੋਂ ਬਾਅਦ ਇੱਕ ਦਿਨ ਮੈਂ ਸੁਬਾਹ ਉੱਠਿਆ ਜੀ 2 ਵਜੇ, ਮੈਂ ਕਿਹਾ ਚੱਲ ਜਲਦੀ ਅਰਲੀ ਸਟਾਰਟ ਕਰਦੇ ਹਾਂ ਕੰਮ। ਟਰੱਕ ਸਟਾਰਟ ਕੀਤਾ, ਬੰਕ ਮੂਹਰੋਂ ਹੁੱਡ ਖੋਲ੍ਹੀ, ਚੈੱਕ ਕੀਤਾ, ਜਦੋਂ ਆ ਕੇ ਦੇਖਿਆ ਟਰੱਕ ਲੌਕ। ਟੋ ਟਰੱਕ ਵਾਲਾ ਸੱਦਿਆ, ਸੁਬਾਹ ਮਸਾਂ ਉਹ ਆਇਆ, $50 ਹੋਰ ਆਏਗਾ। ਉਹ ਤੋਂ ਬਾਅਦ ਬਾਈਜਨ ਵਾਲਿਆਂ ਦੇ ਜਾੜ 'ਚ ਗਿਆ, ਉੱਥੇ ਟ੍ਰੇਲਰ ਚੱਕਣਾ ਸੀ। ਟ੍ਰੇਲਰ ਮੇਰਾ 2 ਟ੍ਰੇਲਰਾਂ ਦੇ ਮਗਰ ਸ਼ੰਟਰ ਆਵੇ ਨਾ, ਆਪ ਟ੍ਰੇਲਰ ਮੂਵ ਕੀਤੇ। ਉਹ ਆਹ ਗੂਠੇ ਗਾਠੇ ਜੇ ਪੂਰਾ ਜ਼ਖਮ ਹੋ ਗਏ। ਐਡਾ ਕਿਚੜ ਭਾਈ, ਉੱਥੇ ਮੀਂਹ ਪਈ ਜਾਵੇ। ਅਤੇ ਜਦੋਂ ਟਰੱਕ ਬੈਕ ਕਰਨ ਲੱਗਿਆ, ਸ਼ੀਸ਼ਾ ਇੱਧਰ ਲਾਤਾ ਨਾਲੋਂ ਟ੍ਰੇਲਰ ਨਾਲ ਲੱਗ ਗਿਆ, ਸੱਜਾ ਸ਼ੀਸ਼ਾ। ਉਹ ਬੰਨਿਆ ਮਤਲਬ ਉਹਦੇ ਨਾਲ ਚੇਪੀਆਂ ਨਾਲ ਬੰਨ੍ਹ ਕੇ, ਅਤੇ ਟ੍ਰੇਲਰ ਹੁੱਕ ਕਰ ਲਿਆ ਨਾ। ਮੌਂਟਰੀਅਲ ਪਹੁੰਚਿਆ। ਮੌਂਟਰੀਅਲ ਪਹੁੰਚ ਕੇ ਉੱਥੇ ਗਲਤ ਪਾਸੇ ਆ ਵੜਿਆ ਅਤੇ ਕਿਸੇ ਦੇ ਜਾੜ 'ਚੋਂ ਯੂ ਟਰਨ ਮਾਰਨ ਵਗ ਗਿਆ, ਕਿਸੇ ਦੇ ਹੋਰ ਜਾੜ 'ਚੋਂ। ਸਿਕਿਉਰਿਟੀ 'ਤੇ ਪਹੁੰਚਿਆ, ਜਦੋਂ ਲੌਕ ਖੋਲ੍ਹਣ ਲੱਗਿਆ, ਟਰੱਕ ਬੰਦ ਕਰਤਾ, ਦੁਬਾਰਾ ਟਰੱਕ ਸਟਾਰਟ ਹੀ ਨਾ ਹੋਵੇ। 17-18 ਸੀ ਜੀ, ਟਰੱਕ ਸਟਾਰਟ ਨਾ ਹੋਵੇ। ਪਤਾ ਨਹੀਂ ਕੀ ਪ੍ਰੋਬਲਮ ਆ ਗਈ, ਥੱਲੇ ਸਾਰਾ ਲਿਬੜ ਗਿਆ। ਮੈਂ ਰੋ ਵੀ ਪਿਆ ਉੱਦੇ ਯਾਰ ਵੀ ਆਹ ਕੀ ਆ ਨਾ, ਗੋਡੇ ਸੁਣੋ, ਕੁਛ ਸਮਝ ਨਾ। ਮੂਹਰੇ ਉਹ ਗਾਲਾਂ ਦੀ ਜਾਣ, ਉਹਨਾਂ ਦੇ ਟਰੱਕ ਦੀ ਲਾਈਨ ਲੱਗੀ ਮਗਰ, ਕਹਿੰਦੇ ਅਸੀਂ ਲੋਡ ਲਾਉਣਾ ਇੱਥੇ। ਮੈਂ ਵਿਚਾਲੇ ਖੜਾ। ਚਲੋ ਜੀ, ਸਾਰਾ ਦਿਨ ਉੱਥੇ ਲੰਘਿਆ, ਲੋਕਾਂ ਨੇ ਗਾਲਾਂ ਦਿੱਤੀਆਂ, ਕੋਈ ਫਰੈਂਚ 'ਚ ਗਾਲ ਦੇ ਦਿਆ ਕਰੇ, ਕੋਈ ਇੰਗਲਿਸ਼ 'ਚ ਗਾਲ ਦੇ ਦਿਆ ਕਰੇ। ਅਤੇ ਬੜਾ ਥੱਲੇ ਬੜਿਆ ਟਰੱਕ ਦੇ ਨਾ। ਮੈਂ ਪਰਨਾ ਖੁੱਲ੍ਹ ਗਿਆ ਮੇਰਾ,
ਵੀ ਬੜਾ ਔਖਾ ਹੋਇਆ ਵੀ ਰੋ ਪੈ ਜਾਵਾਂ। ਉਸ ਦਿਨ ਮੈਂ ਟਰੱਕ 'ਚ ਬੜਾ ਸੁੰਗੜ ਗਿਆ ਜਾਵਾਂ, ਕਿਉਂਕਿ ਮੋਟਰ ਬੁੱਕ ਕਰਾਉਣ ਲੱਗ ਗਿਆ। ਫਿਰ ਇੰਨੇ ਮਕੈਨਿਕ ਰਾਤ ਨੂੰ ਆਇਆ 12 ਵਜੇ, ਉਹਨੇ ਸਟਾਰਟ ਕੀਤਾ, ਉੱਥੋਂ ਮੋੜ ਕੇ ਲੈ ਕੇ ਗਿਆ, ਲੋਡ ਚੱਕਿਆ, ਜਾੜ 'ਚ ਆ ਕੇ ਟਰੱਕ ਬੈਕ ਕਰਨ ਲੱਗਿਆ, ਟਰੱਕ ਦਾ ਮੂਹਰੋਂ ਬੰਪ। ਚਲੋ ਜੀ, ਉਹਦੀ ਵੀ ਗੱਲਬਾਤ ਵੱਖਰੀ ਹੈ। ਫਿਰ ਇਹ ਕਿੱਸਾ ਇਹ ਸੀ। ਇੱਕ ਕਿੱਸਾ ਹੈਗਾ ਜਿੱਦਾਂ ਉਹ ਤੋਂ ਬਾਅਦ ਮਾਊਂਟੇਨ ਵਾਲੇ ਕਹਿੰਦਾ ਨੋ ਟਰੱਕ ਰੂਟ 'ਚ ਬੜਾ ਟਿਕਟ ਮਿਲੀ, ਇਹ ਕਿੱਸਾ ਇੱਕ ਉਹ ਤੋਂ ਬਾਅਦ ਜੀ ਮੈਂ ਅਮਰੀਕਾ ਗਿਆ ਸੀ, ਗੂਗਲ ਮੈਪ 'ਤੇ ਪਾ ਕੇ ਮੈਂ ਕਿਸੇ ਦੇ ਘਰ 'ਚ ਜਾ ਵੜਿਆ ਜਾਵਾਂ, ਗਾਹਾਂ ਨਿੱਕੀ ਜਿਹੀ ਗਲੀ ਬੰਦ ਹੋਵੇ। ਉੱਥੋਂ ਚਲੋ ਬੈਕ ਕਰਨ ਲੱਗਿਆ, ਫਸ ਗਿਆ ਟਰੱਕ। ਬੈਕ ਹੋਵੇ ਨਾ, ਕਦੇ ਵੀ ਟਰੱਕ ਨੂੰ ਘਾਹ ਤੋਂ ਨਾ ਮੁੜੋ, ਖਾਲੀ ਤੋਂ ਕਿਤੇ ਮਿੱਟੀ 'ਤੇ ਨਾ ਚੜਾਓ, ਟਰੱਕ ਕਦੇ ਨਹੀਂ ਮੁੜਦਾ ਹੁੰਦਾ। ਅਤੇ ਉੱਥੇ ਭਾਈ ਗੋਰੀ ਆ ਗਈ ਵਿਚਾਰੀ ਬਾਹਰ, ਉਹ ਕਹਿੰਦੀ ਵੀ ਮੇਰੇ ਘਰ ਵਾਲਾ ਹੈ ਨਹੀਂ, ਟਰੱਕ ਫਸਾ ਲਿਆ, ਟੈਂਕ ਸਾਰੇ ਚਿੱਬੇ ਹੋ ਗਏ ਥੱਲੋਂ ਮਿੱਟੀ ਦੇ ਢੇਰ 'ਤੇ। ਅਤੇ ਫਿਰ ਮੈਂ ਮੋੜਨ ਲੱਗਿਆ, ਟਰੱਕ ਮੁੜੇ ਨਾ, ਅਤੇ ਇੰਨੇ ਭਾਈ ਗੋਰਾ ਆ ਗਿਆ। ਗੋਰੇ ਨੇ ਟਰੈਕਟਰ ਪਾਇਆ, ਉਹਦਾ ਮੈਸਾਂ ਵਾਲਾ ਟਰੈਕਟਰ ਸੀ, ਮੱਝਾਂ ਵਾਲਾ ਟਰੈਕਟਰ, ਉਹਦੇ ਨਾਲ ਕੱਢਿਆ ਮੇਰਾ ਟਰੱਕ। ਠੀਕ ਆ, ਸਾਰਾ ਸਟੀਅਰਿੰਗ ਐਂ ਹੱਲਣ ਲੱਗ ਗਿਆ ਉੱਥੋਂ। ਅਤੇ ਪੁਲਿਸ ਨੂੰ ਕਾਲ ਕੀਤੀ ਉਹਨੇ, ਪੁਲਿਸ ਨੇ ਹੈਲਪ ਕੀਤੀ ਸਾਡੀ। ਸੋ ਕਦੇ ਵੀ ਇਨ ਕੇਸ ਜੇ ਤੁਸੀਂ ਲੋਅ ਬ੍ਰਿਜ ਥੱਲੇ ਆ ਜਾਓ, ਜੇ ਕਿਸੇ ਹੋਰ ਥੱਲੇ ਆ ਜਾਓ, ਨੋ ਟਰੱਕ ਤੁਹਾਨੂੰ ਨਹੀਂ ਸਮਝ ਆਉਂਦੀ, ਫਲੈਸ਼ਰ ਲਾ ਕੇ ਪੁਲਿਸ ਨੂੰ ਕਾਲ ਕਰ ਦਿਓ। ਕਿਸੇ ਦਾ ਬ੍ਰਿਜ ਭੰਨਣ ਨਾਲੋਂ, ਟਰੱਕ ਦਾ ਨੁਕਸਾਨ ਕਰਨ ਨਾਲੋਂ ਪੁਲਿਸ ਨੂੰ ਥੋੜ੍ਹੀ ਮੋਟੀ ਟਿਕਟ ਦੇ ਜੂਗੀ, ਇਟਸ ਓਕੇ, ਪਰ ਕਦੇ ਵੀ ਹੰਭਲੇ ਨਾ ਪਿਓ। ਸੋ ਉੱਥੋਂ ਮੈਨੂੰ ਟਰੱਕ ਕਢਾਇਆ ਜੀ। ਉਹ ਤੋਂ ਬਾਅਦ ਇੱਕ ਵਾਰੀ ਕੀ ਹੋਇਆ, ਮੈਂ ਨੋ ਟਰੱਕ ਰੂਟ 'ਚ ਜਾ ਵੜਿਆ। ਨੋ ਟਰੱਕ ਰੂਟ 'ਚ ਜਾ ਵੜਿਆ ਅਤੇ ਪੁਲਿਸ ਨੇ ਚਲੋ ਟਿਕਟ ਦਿੱਤੀ ਮੈਨੂੰ, 3 ਟਿਕਟਾਂ ਦਿੱਤੀਆਂ ਸੀ। ਅਤੇ ਉਹ ਤੋਂ ਬਾਅਦ ਮੈਂ ਪੁੱਲ ਕਰ ਲਿਆ, ਮਤਲਬ ਕਿ ਪੁੱਲ ਕਰਨ ਨੂੰ ਜਗ੍ਹਾ ਨਹੀਂ ਸੀ, ਮੈਂ ਸਾਹਮਣੇ ਖੇਤ ਜੇ ਕੋਲੇ ਪੁੱਲ ਕਰ ਲਿਆ, ਟਿਕਟ ਦੇ ਗਿਆ ਮੈਨੂੰ। ਉਹ ਤੋਂ ਬਾਅਦ ਯੂ ਟਰਨ ਮਾਰ ਲਈ, ਮੈਂ ਖੇਤ 'ਚ ਵਾੜ ਲਿਆ, ਖਾਲੀ ਟਰੱਕ ਸੀ, ਮਿੱਟੀ 'ਚ ਫਸ ਗਿਆ। ਅਤੇ ਟੋ ਟਰੱਕ ਵਾਲਾ ਆਇਆ, ਖੜ੍ਹੇ ਪੈਰ ਮੇਰਾ $3000 ਲੱਗ ਗਿਆ, ਖੜ੍ਹੇ ਪੈਰ, ਸਿਰਫ 10 ਮਿੰਟਾਂ ਦੇ ਵਿਚਕਾਰ। ਅਤੇ ਉਹ ਕਿੱਸੇ ਹੈ ਨਾ, ਫਿਰ ਐਂ ਲੱਗਦਾ ਹੁੰਦਾ ਵੀ ਟਰੱਕਿੰਗ ਛੱਡ ਗਏ ਯਾਰ, ਇੰਨੇ ਪੈਸੇ ਲੱਗ ਗਏ, ਪਰ ਇਟਸ ਓਕੇ, ਇਟਸ ਪਾਰਟ ਆਫ ਲਾਈਫ ਹੈ ਨਾ। ਤੁਸੀਂ ਬੈਕਾਂ ਲਾਉਣ ਲੱਗਦੇ ਹੋ, ਤੁਸੀਂ ਨਵੇਂ ਹੋ, ਤੁਹਾਡੇ 'ਤੇ ਨਵੇਂ ਜਿਹੜੇ ਪੁਰਾਣੇ ਹੱਸਦੇ ਵੀ ਹੁੰਦੇ ਨੇ, ਪਰ ਉਹਨਾਂ ਨੂੰ ਇਹੀ ਹੁੰਦਾ ਵੀ ਯਾਰ ਹਰ ਕੋਈ ਤਾਂ ਸਿੱਖ ਕੇ ਨਹੀਂ ਆਉਂਦਾ ਨਾ, ਹਰ ਕੋਈ ਹੌਲੀ ਸਿੱਖਦਾ ਹੁੰਦਾ। ਹਮੇਸ਼ਾ ਆਰਾਮ ਨਾਲ ਲਾਉਣੀ ਆ, ਉੱਤਰ ਲਾਉਣੀ ਆ। ਇੱਕ ਵਾਰੀ ਮੈਂ ਮੌਂਟਰੀਅਲ ਗਿਆ, ਸ਼ੀਸ਼ਾ ਭੰਨਤਾ ਜੀ ਕਿਸੇ ਦਾ ਬੈਗ ਲਾਉਣ ਲੱਗੇ ਦਾ। ਇਹ ਹਰ ਇੱਕ ਨਾਲ ਹੁੰਦਾ। ਇਹ ਨਾ ਸੋਚੋ ਵੀ ਜਿਹੜਾ ਤੁਹਾਡਾ ਓਨਰ ਆ ਹੈ ਨਾ, ਉਹ ਤੋਂ ਨਹੀਂ ਹੋਇਆ ਜਾਂ ਕਿਸੇ ਹੋਰ। ਸੋ ਹਰ ਦਿਨ ਆਪਾਂ ਕੁਛ ਨਾ ਕੁਛ ਸਿੱਖਦੇ ਰਹਿੰਦੇ ਹਾਂ, ਅਤੇ ਇਹ ਗਲਤੀਆਂ ਕੀਤੀਆਂ ਸੀਗੀਆਂ। ਕਦੇ ਵੀ ਦੂਜੇ ਨੂੰ ਨਾ ਦੇਖੋ ਵੀ ਉਹ ਤੇਰੇ ਹੱਸ ਰਿਹਾ, ਇਟਸ ਓਕੇ। ਬੈਕਾਂ ਬੁੱਕਾਂ ਫਸ ਜਾਂਦੀਆਂ ਹੁੰਦੀਆਂ ਨੇ, ਬੰਦਾ ਆਪ ਹੀ ਸਿੱਖ ਜਾਂਦਾ ਲਾ ਕੇ। ਅਤੇ 6 ਮੰਥ ਜੀ ਬਹੁਤ ਔਖੇ ਲੰਘੇ ਸੀ ਨਾ। ਸੁਬਾਹ ਜਾਣਾ ਕਿਤੇ, ਰਾਤ ਨੂੰ ਦੇਖੀ ਜਾਣਾ ਵੀ ਗੂਗਲ ਮੈਪ 'ਤੇ ਕਿੱਥੇ ਜਾਣਾ ਹੈ ਨਾ, ਟੈਨਸ਼ਨ ਹੋ ਜਾਂਦੀ ਸੀ। ਅਤੇ ਹੰਭਲੇ ਪੈ ਜਾਂਦਾ ਵੀ ਯਾਰ ਉੱਥੇ ਬੈਕ ਲਾਉਣੀ ਆ, ਉੱਥੇ ਫਸ ਨਾ ਜਾਵਾਂ, ਡਰ ਲੱਗਣ ਲੱਗ ਜਾਂਦਾ ਸੀ, ਬੜਾ ਕੁਛ ਹੋਇਆ ਨਾ। ਸਾਰੇ ਵੀ ਜਿਹੜੇ ਨਵੇਂ ਵੀਰਾਂ ਨੂੰ ਕਹਿਣਾ ਵੀ ਕੋਈ ਚੱਕਰ ਨਹੀਂ, 6 ਮਹੀਨੇ 3 ਮਹੀਨੇ ਵਧੀਆ ਔਖੇ ਸੌਖੇ ਲੱਗ ਕੇ ਬੰਦਾ ਆਰਾਮ ਨਾਲ ਚਲਾਉਣ ਲੱਗ ਜਾਂਦਾ, ਫਿਰ ਆਮ ਕਾਰ ਵਾਂਗੂ ਲੱਗਣ ਲੱਗ ਜਾਂਦਾ ਟਰੱਕ। ਥੋੜੇ ਵੀਰ ਕਹਿੰਦੇ ਸੀ ਵੀ ਬਾਈ ਵੱਡਾ ਵਾਲਾ ਹੁੰਦਾ 53 ਫੁੱਟ ਆ, ਇਟਸ ਓਕੇ, ਆਰਾਮ ਨਾਲ ਸਭ ਸਿੱਖ ਜਾਂਦਾ। ਲੋਕ ਹੀ ਟਰੱਕ ਲਈ ਫਿਰਦੇ ਆ, ਕੋਈ ਵੀ ਟ੍ਰੇਨਾਂ ਵੀ ਚਲਾਈ ਜਾਂਦਾ, ਉਹ ਬੰਦੇ ਹੀ ਨੇ, ਕੋਈ ਏਲੀਅਨ ਤਾਂ ਹੈ ਨਹੀਂ ਨਾ। ਸੋ ਜਿਹੜੀ ਚੀਜ਼ ਬੰਦੇ ਨੇ ਬਣਾਈ, ਐਡਾ ਕੋਈ ਚੱਕਰ ਨਹੀਂ ਹੁੰਦਾ, ਟੈਨਸ਼ਨ ਨਾ ਲਿਆ ਕਰੋ। ਸੋ ਮੇਰੇ ਵੀ 6 ਮਹੀਨੇ ਬਹੁਤ ਔਖੇ ਲੰਘੇ ਸੀ, ਟਰੱਕਿੰਗ ਛੱਡਣ ਨੂੰ ਜੀ ਕਰਦਾ ਸੀ, ਪਰ ਬਹੁਤ ਵਾਰੀ, 1-2 ਵਾਰੀ ਜਿੱਦਾਂ ਸਨੋਅ 'ਚ ਬਾਹਲਾ ਜ਼ਿਆਦਾ ਸਲਿੱਪ ਹੁੰਦਾ ਟਰੱਕ ਨਾ, ਸਨੋਅ 'ਚ ਸਟਾਰਟ ਕੀਤਾ ਸੀ ਕੰਮ। ਇੱਕ ਇੱਥੇ ਇਹ ਵੀ ਕਹਿ ਦੇਣਾ ਵੀ ਸਨੋਅ 'ਚ ਹੀ ਸਟਾਰਟ ਕੀਤਾ ਸੀ ਮੈਂ, ਡਰਿਆ ਨਾ ਕਰੋ ਵੀ ਸਨੋਅ 'ਚ ਕੰਮ ਸਟਾਰਟ ਕਰਨਾ, ਜੇ ਨਾ ਹੋ ਜੇ ਵੋ ਨਾ ਹੋ ਜੇ। ਸੋ ਇਹਦੀ ਪਰਵਾਹ ਜਮੀ ਨਾ ਕਰਿਆ ਕਰੋ ਵੀ ਸਾਡਾ ਟਰੱਕ ਯਾਰ ਸਾਨੂੰ ਐਂ ਨਾ ਹੋ ਜੇ ਹੈ ਨਾ। ਟਿਕਟਾਂ ਵੀ ਮਿਲੀਆਂ ਨੇ ਕਿੰਨੀਆਂ, ਮੈਂ ਟਿਕਟਾਂ 'ਤੇ ਵੀਡੀਓ ਬਣਾਈ ਹੋਈ ਆ, ਇਟਸ ਓਕੇ ਹੈ ਨਾ। ਬਸ ਆਪਦੀ ਜਾਨ ਤੁਹਾਡੀ ਸਕੀਮਤੀ ਆ, ਉਹਨੂੰ ਸੇਫ ਰੱਖੋ, ਮੂਹਰਲਾ ਕਿਸੇ ਬੰਦੇ 'ਚ ਨਾ ਮਾਰੋ ਹੈ ਨਾ। ਬਾਕੀ ਚਲੋ ਟਰੱਕ ਟਰੁੱਕ ਤਾਂ ਕੋਈ ਮਾੜਾ ਮੋਟਾ ਲੱਗ ਜਾਂਦਾ, ਕਿਸੇ ਕੰਧ ਕੋਲ ਲਾ ਦਿੰਦਾ ਬੰਦਾ। ਇੱਕ ਵਾਰੀ ਟ੍ਰੇਲਰ ਦਾ ਡੋਰ ਵੀ ਚੱਕਦਾ ਸੀ, ਇੱਦਾਂ ਦੇ ਕਿਸੇ ਬਹੁਤ ਨੇ ਹੈ ਨਾ। ਪਰ ਪਹਿਲੇ 6 ਮਹੀਨਿਆਂ ਦੀ ਗੱਲ ਕਰੀਏ ਤਾਂ ਇਹੀ ਕਿਸੇ ਸੀਗੇ ਜੀ। 6 ਮਹੀਨੇ ਔਖੇ ਸੌਖੇ ਬਹੁਤ ਲੰਘ ਗਏ, ਚਲੋ ਗੱਲ ਨਹੀਂ, ਪਰ ਆ ਬੈਠੇ ਆਪਾਂ। ਅਤੇ ਸਾਰੇ ਵੀਰਾਂ ਨੂੰ ਜਿਹੜਿਆਂ ਨੂੰ ਕੰਮ ਨਹੀਂ ਮਿਲ ਰਿਹਾ, ਵੀਰ ਬਣ ਕਿਸੇ ਨਾਲ ਬੈਠੋ, ਟਰੱਕ ਚਲਾ ਕੇ ਦੇਖੋ, ਮੈਨੂਅਲ ਸਿੱਖੋ, US ਵੀਜ਼ਾ ਰੱਖੋ, ਏਜ 25+ ਹੁਣ। ਮੂਰਲੇ ਕੰਪਨੀ ਵਾਲੇ ਵੀ ਚਲੋ, ਹੁਣ ਮੈਂ ਆ ਮੇਰੀ ਕੰਪਨੀ ਹੈ ਨਾ, ਮੈਂ ਨਵੇਂ ਬੰਦੇ ਨੂੰ ਕੇਰਾਂ ਫੜਾਉਣ ਲੱਗਾ ਡਰੂੰਗਾ, ਪਰ ਮੈਂ ਇੱਕ ਉੱਥੇ ਕੰਮ ਕਰ ਦੂੰ ਵੀ ਐਕਸਪੀਰੀਅੰਸ ਬੰਦੇ ਨਾਲ ਤੁਹਾਨੂੰ ਚੜ੍ਹਾ ਦੂੰਗਾ, ਤੁਹਾਨੂੰ ਐਕਸਪੀਰੀਅੰਸ ਗੇਨ ਹੋ ਜੂ। ਪਰ ਤੁਹਾਡੇ ਕੋਲ US ਵੀਜ਼ਾ ਹੈ ਨਹੀਂ, ਉਹਦਾ ਮੈਂ ਹੀ ਕਰਾਂ, ਉਹਦਾ ਤੁਹਾਡੀ ਗਲਤੀ ਹੈ ਨਾ। ਤੁਹਾਨੂੰ ਮੈਨੂਅਲ ਟਰੱਕ ਨਹੀਂ ਆਉਂਦਾ, ਉਹ ਤਾਂ ਤੁਹਾਡੀ ਗਲਤੀ ਹੈ ਨਾ। ਬੇਸ਼ੱਕ ਆਟੋ ਸਾਰੇ ਚਲਾਉਂਦੇ ਅੱਜ ਕੱਲ੍ਹ, ਪਰ ਮੈਨੂਅਲ ਨਾਲ ਥੋੜ੍ਹਾ ਜਿਹਾ ਬੰਦੇ ਦਾ ਅਬਿਲਿਟੀ ਚੈੱਕ ਕਰੀ ਜਾਂਦੀ ਹੈ, ਕਿਉਂਕਿ ਜੇ ਤੁਸੀਂ ਆਟੋ ਆਪਾਂ ਸਿਰਫ ਇੱਦਾਂ ਚਲਾਉਣਾ ਹੈ ਨਾ, ਪਰ ਮੈਨੂਅਲ ਕੀ ਹੁੰਦਾ, ਮੈਨੂਅਲ 'ਚ ਇੱਕ ਤੁਹਾਡਾ ਗੇਅਰ 'ਤੇ ਹੁੰਦਾ, ਇੱਕ ਤੁਹਾਡਾ ਸਟੀਅਰਿੰਗ 'ਤੇ ਹੁੰਦਾ, ਤੁਹਾਡਾ ਲੋਡ 'ਤੇ ਧਿਆਨ ਹੁੰਦਾ। ਉਹਦਾ ਮਤਲਬ ਪਤਾ ਲੱਗਦਾ ਵੀ ਬੰਦੇ ਦਾ ਥੋੜ੍ਹਾ ਐਕਸਟਰਾ ਹੈਗਾ, ਬੰਦਾ ਲੋਡ ਵੱਧ ਕੈਰੀ ਕਰ ਵੀ, ਬੰਦਾ ਧਿਆਨ ਨਾਲ ਹੋਰ ਟਰੱਕ, ਕਿਉਂਕਿ ਆਟੋ ਚਲਾਉਣਾ ਬਹੁਤ ਈਜ਼ੀ ਆ ਮੈਨੂਅਲ ਨਾਲ। ਮੈਨੂਅਲ ਸਿਰਫ ਤੁਹਾਡੀ ਐਬਿਲਿਟੀ ਚੈੱਕ ਕਰੀ ਜਾਂਦੀ ਆ। ਹੁਣ ਮੈਂ ਆਟੋ ਵੀ ਚਲਾ ਲਾਂ, ਅੱਜ ਆਟੋ 'ਤੇ ਚੱਲੇ ਹਾਂ। ਸੋ ਮੈਨੂਅਲ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਬੰਦੇ ਨੂੰ ਕਹਿੰਦੇ ਨਹੀਂ ਮੈਨੂਅਲ ਆਉਂਦਾ ਮੈਨੂੰ, ਥੋੜ੍ਹਾ ਜਿਹਾ ਬੰਦਾ ਥੋੜ੍ਹਾ ਸੋਚਦਾ ਵੀ ਇੱਕ ਰੱਖ ਲਾਂ ਕੰਮ ਤੇ ਇਹਨੂੰ, ਸਿਟੀ 'ਚ ਕਈ ਰੱਖ ਲੈਂਦੇ ਨੇ, ਔਖੇ ਸੌਖੇ ਅੜਕ ਜੋ ਵੀਰ ਬਣ ਕੇ। ਆਹੀ ਬੇਨਤੀ, ਕਿਉਂਕਿ ਅੱਜ ਕੱਲ੍ਹ AZ ਬਹੁਤ ਵੀਰਾਂ ਕੋਲੇ ਆ, ਪਹਿਲਾਂ ਇੰਨਾ ਨਹੀਂ ਸੀ ਹੁੰਦਾ।
ਸੋ ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਜੁੜੇ ਰਹੋ ਪੇਂਡੂ ਕੈਨੇਡੀਅਨ ਦੇ ਨਾਲ, ਅਤੇ ਸਬਸਕ੍ਰਾਈਬ ਕਰ ਲਓ ਜੇ ਨਹੀਂ ਕਰਿਆ। ਟਾਟਾ।